श्री अकाल तख्त साहब के कार्यकारी जथेदार ज्ञानी हरप्रीत सिंह ने कहा कि श्री गुरु तेग बहादुर जी के 400 साल प्रकाश पूर्व को समर्पित कई बड़े समागम दीवान साहब मंजी हाल में करवाए जा रहे हैं। उन्होंने संगतों से अपील की है कि वे सोशल डिस्टेंसिंग का पालन करें और सरकार की ओर से जो भी गाइडलाइन दी गई हैं उनका भी पालन करें। जो देश विदेश में बैठे जो संगतें यहां पर नहीं आ सकती हैं वह टीवी के माध्यम से इन समागमों का हिस्सा बन सकते हैं। उन्होंने ये भी बताया कि 29 अप्रैल को गुरु महाराज के प्रकाश पूर्व के मौके पर श्री अखंड पाठ साहब के पाठ आरम्भे जाएंगे और भोग 1 मई को डाला जाएगा, जिसे लेकर श्रोमणी गुरुद्वारा प्रबंधक कमेटी की प्रधान बीबी जागीर कौर की ओर से मुख्यमंत्री कैप्टन अमरिंदर सिंह को यह अपील की गई है कि महान गुरुपुरब के मौके पर शनिवार को लॉकडाउन की छूट दी जाए ताकि संगतें यहां पर आ सकें। सब तो पहला श्री गुरु तेग बहादुर साहब सच्चे पातशाह के प्रकाश पर्व दियां समूह गुरु खालसा पंथ नूं बहुत बहुत बधाइयां। असी ये महान पर्व जिहड़ा शताब्दी के रूप दे विच गुरु खालसा पंथ वल्लों मनाउण जा रहे हैं श्री अमृतसर साहब की पावन धरती दे उत्ते गुरद्वारा दीवान हाल मंजी साहब विखे। कल जिथे श्री अखंड पाठ साहब की आरंभता होनी है नाल ही गुरद्वारा दीवान हाल मंजी साहब विखे समागम जिहड़े आ प्रारंभ हो जाने हैं। ये समागम 1 तरीक तक चलने हैं। इन्हां समागमां दे विच रागी जत्थे ढाडी जत्थे कविशरी जत्थे कवि जन जड़े साडे ने सत्कारयोग वह हाजरियां भर के सिख संगतां नूं गुरु के इतिहास गुरबाणी की विचारधारा गुरबाणी के फलसफे तो जाणू करवाउणगे। और इस जिहड़े समागम हो रहे हैं गुरद्वारा दीवान हाल मंजी साहब विखे इन्हां दा लाइव प्रसारण जिहड़ा है वह होएगा। जिहड़ी संगत गुरद्वारा दीवान हाल मंजी साहब विखे पहुँच सकती है जरूर पहुँचे, अपनियां फिजिकल हाजरियां लवाए, गुरु की खुशियां प्राप्त करे। बाकी संगत अपने घरां दे विच बैठ के जिहड़ा टीवी माध्यम दे राहीं इन्हां समागमां दा जिहड़ा वो आनंद माणे सोहणे समागमां नूं। ये मेरी पुरजोर अपील है सिख संगत नूं। बीबी जी ने मेरे ख्याल CM नाल गल कीती है इस संबंधी, तो उम्मीद है कि सरकार जिहड़ी है वो इस बारे जरूर सोचूगी शनिवार को जिहड़ा लॉकडाउन जिहड़ा ना लाया जाए क्योंकि वड्डा दिहाड़ा है। तो वड्डे दिहाड़े के मौके के उत्ते सिख संगतां नूं ये प्रकाश पुरब जिहड़ा शरदा हो उल्लास उत्साह के नाल जिहड़ा है वो मनाउणा चाहिए और मनाउण देना चाहिए। मैं सिख संगतां नूं यही कहना चाहाँगा कि टीवी माध्यम के राही देशों विदेशों के जिहड़ी बैठी संगत है वह अपने घर बैठ के प्रोग्राम नूं सुने, कीर्तन सुने, कथा सुने, तो गुरु तेग बहादुर साहब सच्चे पातशाह के जीवन वरतांत ते फलसफे तो जाणू होवे। देखो ये तो सरकार के प्रबंधन की जिहड़ी आ नाकामी है, पर मैं इन्नी गल जरूर कहना चाहाँगा कि जिहड़ी है भय का माहौल जिहड़ा वह नहीं सिरजिया जाना चाहिए। अज लोग करोना करके हस्पतालां वल नहीं जा रहे बल्कि करोना के डर कारण जिहड़ा वह ज़्यादा हस्पतालां वल भज रहे हैं, जिस कारण हस्पतालां दे विच रश जिहड़ा बहुत ज़्यादा हो रहा है और भय का माहौल जिहड़ा पैदा कर दिता गया उस कारण ही लोग जिहड़े कई ऑक्सीजन के सिलेंडर जिहड़े जमा भी कर लग पे। चाहे मीडिया है, चाहे सरकारां ने, चाहे जिहड़े ने होर जिम्मेवार लोग ने, उन्होंने चाहिए है कि लोगों के मन के करोना का जिहड़ा भय है वो खत्म कर सावधानियां वरतन वास्ते कह, लेकिन पैनिक क्रिएट जिहड़ा है वो बिल्कुल भी ना किया जाए। मौतां जिहड़ियां मेरे ख्याल करोना नाल उन्नियां नहीं हो रही जिन्नियां करोना के भय कारण हो रही ने। जिहड़ी क्रिटिकल स्थिति है वो करोना के भय कारण मरीजों की ज़्यादा बन रही है। तो बड़ी वधिया गल है, रात ही एम्स के एक डॉक्टर की मैं सुन रहा, वो बहुत सोहना बोल रहे थे और समझा रहे थे कि किस तरह जिहड़ा है इहदा भय जिहड़ा बिल्कुल नहीं मनना। तो इस तरह जिहड़े साडे डॉक्टर्स ने उन्होंने जिहड़ा वो लोगों को दसना चाहिए कि किसी किस्म की जिहड़ी है पैनिक जिहड़ी है क्रिएट ना हो। बिल्कुल, देखो सारे मुल्कां ने वेले से रहिंदे प्रबंध किए है, तो करोना जिहड़ा मेरे ख्याल 1.5 साल होने वाला करोना नूं दस्तक दित्ते हैं,
ਅਤੇ ਸਰਕਾਰ ਨੂੰ ਜਿਹੜੇ ਆ ਪ੍ਰਬੰਧ ਪੁਖਤਾ ਕਰ ਲੈਣੇ ਚਾਹੀਦੇ ਸੀ ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਜਿਹੜੀ ਹੈ ਇਹ ਪ੍ਰਬੰਧਾਂ ਦੇ ਵਿੱਚ ਜਿਹੜੀ ਹੈ ਇੱਕ ਢਲਿਆਈ ਹੈ। ਮਸਾਲਾ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਜੋ ਚੌਥੀ ਸ਼ਤਾਬਦੀ ਦੇ ਵਜੋਂ ਮਨਾਇਆ ਜਾ ਰਿਹਾ, ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਜਿੱਥੇ ਪ੍ਰਕਾਸ਼ ਉਤਸਵ ਦੀ ਵਧਾਈ ਦਿੰਦੀ ਹਾਂ ਉੱਥੇ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਣੇ ਆਪਣੇ ਗੁਰਦੁਆਰਿਆਂ 'ਚ ਆਪਣੇ ਆਪਣੇ ਘਰਾਂ 'ਚ ਬੈਠ ਕੇ ਵੱਧ ਤੋਂ ਵੱਧ ਬਾਣੀ ਪੜ੍ਹੋ, ਵੱਧ ਤੋਂ ਵੱਧ ਸਿਮਰਨ ਕਰੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਨਾਲ ਸੰਬੰਧੀ ਜਾਂ ਉਹਨਾਂ ਵੱਲੋਂ ਉਚਾਰਨ ਕੀਤੀ ਬਾਣੀ ਨੂੰ ਜਿੰਨਾ ਕੰਠ ਕਰ ਸਕੀਏ, ਜਿੰਨਾ ਉਸਦਾ ਪ੍ਰਚਾਰ ਕਰ ਸਕੀਏ, ਜਿੰਨੀ ਉਹਦੀ ਵਿਚਾਰ ਕਰ ਸਕੀਏ, ਉਹ ਲਾਹਾ ਲਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਜੋ ਸ਼ਬਦ ਜੋ ਸਲੋਕ 15 ਰਾਗਾਂ ਵਿੱਚ ਦਿੱਤੇ ਹੈ, ਮੇਰਾ ਖਿਆਲ ਹੈ ਕਿ ਅਸੀਂ ਕੋਸ਼ਿਸ਼ ਕਰੀਏ ਕਿ ਹਰ ਸਿੱਖ ਜਿਹੜਾ ਇਹ ਲਗਾਤਾਰ ਇਸ ਮਹੀਨੇ 'ਚ ਇਸ ਸਾਲ 'ਚ ਜਿੰਨੀ ਵੱਧ ਤੋਂ ਵੱਧ ਉਹਦੀ ਵਿਆਖਿਆ ਕਰ ਸਕੇ, ਜਿੰਨੀ ਉਹਦੀ ਵਿਚਾਰ ਨੂੰ ਸਮਝ ਸਕੇ, ਸਭ ਤੋਂ ਵੱਡਾ ਸਾਡਾ ਲਾਹਾ ਇਹੀ ਹੋਏਗਾ। ਇਤਿਹਾਸ ਉਹਦੇ ਨਾਲ ਸੰਬੰਧਿਤ ਜਿੰਨਾ ਜਾਣ ਸਕੀਏ ਉਹ ਸਾਡਾ ਲਾਹਾ ਹੋਏਗਾ। ਸੋ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਜਿਹੜੀਆਂ ਇਸ ਵੇਲੇ ਸਰਕਾਰ ਵੱਲੋਂ ਬਹੁਤ ਸਾਰੀਆਂ ਕੋਵਿਡ-19 ਕਰਕੇ ਬੰਦਸ਼ਾਂ ਵੀ ਲਾਈਆਂ ਗਈਆਂ, ਬਹੁਤ ਸਾਰੀਆਂ ਹਦਾਇਤਾਂ ਵੀ ਦਿੱਤੀਆਂ ਗਈਆਂ, ਜਿਹਦੇ ਕਾਰਨ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਵੱਡੇ ਸਮਾਗਮ ਲਿਖੇ ਸੀ ਉਹਨਾਂ ਨੂੰ ਸਾਨੂੰ ਸੰਕੋਚਣਾ ਪਿਆ, ਉਹਨਾਂ ਨੂੰ ਸਾਨੂੰ ਘਟਾਉਣਾ ਵੀ ਪਿਆ ਅਤੇ ਉਸ ਨੂੰ ਅਸੀਂ ਸੰਗਤਾਂ ਵਿੱਚੋਂ ਸੰਗਤਾਂ ਦੇ ਵੱਡੇ ਇਕੱਠ ਨਾ ਕਰਕੇ ਸਗੋਂ ਕਿ ਅਸੀਂ ਚੈਨਲਾਂ ਰਾਹੀਂ ਮੀਡੀਆ ਰਾਹੀਂ ਲਾਈਵ ਚਲਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਇਹ ਸਮਾਗਮ ਜਿਹੜਾ ਘਰ ਘਰ ਤੱਕ ਪਹੁੰਚ ਸਕੇ, ਬਾਣੀ ਦਾ ਆਨੰਦ ਲੈ ਸਕਣ, ਕਥਾ ਕੀਰਤਨ ਦਾ ਆਨੰਦ ਲੈ ਸਕਣ, ਗੁਰਮਤਿ ਵਿਚਾਰਾਂ ਦਾ ਆਨੰਦ ਲੈ ਸਕਣ, ਇਹ ਸਾਡੇ ਮਨ ਦੀ ਇੱਛਾ। ਕੱਲ੍ਹ ਨੂੰ ਜਿੱਥੇ 29 ਤਰੀਕ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਕਾਸ਼ ਅਸਥਾਨ 'ਤੇ ਗੁਰੂ ਕੇ ਮਹਿਲ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ, ਉੱਥੇ ਨਾਲ ਹੀ ਇੱਥੇ ਜਿਹੜਾ ਮੰਜੀ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ 'ਚ ਇਹ ਸਮਾਗਮ ਕੱਲ੍ਹ ਨੂੰ ਸ਼ੁਰੂ ਹੋ ਜਾਣਗੇ। 10 ਵਜੇ ਸ਼ੁਰੂ ਕਰਕੇ ਪਹਿਲਾਂ ਸਹਿਜ ਪਾਠਾਂ ਦੇ ਭੋਗ ਪੈਣਗੇ। ਜਿਹੜੇ ਸਾਡੀ ਸੰਗਤ ਜਿਹੜੀ ਬਾਹਰ, ਮੇਰੇ ਖਿਆਲ ਕੋਈ 15,000 ਤੋਂ ਵੱਧ ਸੰਗਤ ਤਿਆਰ ਸੀ ਇੱਥੇ ਆਉਣ ਲਈ, ਜਿਨ੍ਹਾਂ ਨੇ ਇੱਥੇ ਵੱਡੇ ਦੀਵਾਨ ਹਾਲ ਵੱਡੇ ਹਾਲ ਦੇ ਵਿੱਚ ਬਾਹਰ ਪੰਡਾਲ 'ਚ ਕਰਨਾ ਸੀ, ਉਹਨਾਂ ਸਾਰਿਆਂ ਨੂੰ ਅਸੀਂ ਕਿਹਾ ਕਿ ਹੋਰ ਵੀ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ ਜਿਨ੍ਹਾਂ ਨੇ ਕੰਪਲੀਟ ਕਰ ਲਏ ਆ, ਕੱਲ੍ਹ ਤੱਕ ਕਰ ਲੈਣੇ ਆ, ਉਹ ਕੱਲ੍ਹ ਨੂੰ ਉਹ ਪਹਿਲਾਂ ਆਪਣੇ ਸਹਿਜ ਪਾਠਾਂ ਦੀ ਪੂਰਤੀ ਵਾਸਤੇ, ਸੰਪੂਰਨਤਾ ਵਾਸਤੇ ਆਪਣੇ ਘਰਾਂ ਵਿੱਚ ਹੀ ਬੈਠਣ, ਬਕਾਇਦਾ ਆਪਣੀਆਂ ਸੈਂਚੀਆਂ ਲੈ ਕੇ, ਜਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜੇ ਕਿਸੇ ਦੇ ਘਰ ਵਿੱਚ ਹੈ ਜਾਂ ਕਿਸੇ ਕੋਲ ਨੌਵੇਂ ਮਹੱਲੇ ਦੇ ਸਲੋਕਾਂ ਦੀ ਗੁਟਕਾ ਹੈ ਉਹ ਲੈ ਕੇ ਬੈਠਣ, ਜਦੋਂ ਇੱਥੇ ਚੱਲਣਗੇ ਸਿੱਧਾ ਲਾਈਵ ਤੁਸੀਂ ਨਾਲ ਜੁੜ ਕੇ ਨਾਲੇ 'ਤੇ ਆਪ ਪਾਠ ਕਰੋ, ਨਾਲ ਹੀ ਆਨੰਦ ਲਓ ਅਤੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਦਰ ਦੇ ਉੱਤੇ ਹਾਜ਼ਰੀ ਤੁਹਾਡੀ ਲੱਗੇਗੀ। ਇਹ ਸਾਰੀ ਸੰਗਤ ਨੂੰ ਬੇਨਤੀ ਹੈ। ਫਿਰ ਬਦਸਤੂਰ ਸਾਰਾ ਦਿਨ ਪ੍ਰੋਗਰਾਮ, ਕਿਉਂਕਿ ਹੁਣੇ ਹੀ ਅਸੀਂ ਸਿੰਘ ਸਾਹਿਬਾਨ ਅਸੀਂ ਬੈਠੇ ਸਾਂ ਕਿ ਅਸੀਂ ਫਾਈਨਲ ਪ੍ਰੋਗਰਾਮ ਜਿਹੜੇ ਕੀਤੇ ਹੈ ਉਹ ਸਾਰੇ ਕਥਾ ਕੀਰਤਨ ਦੇ ਔਰ ਸਿੰਘ ਸਾਹਿਬਾਨਾਂ ਦੇ ਜਾਂ ਕੋਈ ਜਿੰਨੇ ਵੀ ਪ੍ਰਚਾਰਕ ਬਾਹਰੋਂ ਆ ਰਹੇ ਆ, ਕਿਉਂਕਿ ਲੋਕਡਾਊਨ ਅਤੇ ਜ਼ਿਆਦਾ ਕਰਫਿਊ ਦਾ ਡਰ ਲੱਗ ਗਿਆ, ਜਿਹਦੇ ਕਰਕੇ ਬਹੁਤ ਸਾਰੇ ਜਥੇ ਸਾਡੇ ਨਹੀਂ ਪਹੁੰਚ ਸਕਦੇ, ਬਹੁਤ ਸਾਰੇ ਵਿਦਵਾਨ ਨਹੀਂ ਆ ਸਕਦੇ, ਜਿਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਿੰਨੇ ਵੀ ਵਿਦਵਾਨ ਸਾਡੇ ਕੋਲ ਅਵੇਲੇਬਲ ਹੈ ਜਾਂ ਸਾਡੇ ਕੋਲ ਕੀਰਤਨੀ ਜਥੇ ਅਵੇਲੇਬਲ ਹੈ ਉਹਨਾਂ ਕੋਲ ਅਸੀਂ ਵੱਧ ਤੋਂ ਵੱਧ ਗਿਆਨ ਦਾ ਪ੍ਰਕਾਸ਼ ਕਰਾ ਸਕੀਏ। ਦੇਖੋ CM ਸਾਹਿਬ ਨਾਲ ਤਾਂ ਮੈਂ ਵੈਸੇ ਉਸ ਦਿਨ ਕਿਹਾ ਸੀਗਾ, ਪਤਾ ਨਹੀਂ ਕਿਸ ਤਰ੍ਹਾਂ ਲੋਕਡਾਊਨ ਲਾਇਆ, ਮੈਂ ਕਿਹਾ ਵੀ ਸੀ CM ਸਾਹਿਬ ਵੀ ਚੰਗਾ ਹੋ ਗਿਆ, ਕਿਉਂਕਿ ਉਹਨਾਂ ਨੇ ਕੈਬਨਿਟ ਦੇ ਵਿੱਚ ਉਦੋਂ ਨਹੀਂ ਸੀ ਫੈਸਲਾ ਕੀਤਾ, ਅਤੇ ਮੈਂ ਸੀਗਾ ਉਹਨਾਂ ਨੂੰ ਧੰਨਵਾਦ ਕੀਤਾ ਕਿ ਚੰਗਾ ਹੋ ਗਿਆ ਤੁਸੀਂ ਲੋਕਡਾਊਨ ਨਹੀਂ ਕੀਤਾ, ਕਿਉਂਕਿ ਇੱਕ ਤਾਂ ਲੋਕਾਂ ਦੇ ਕੰਮ ਰੁਕਦੇ, ਦੂਜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਹੈ, ਸੰਗਤਾਂ ਸ਼ਰਧਾ ਹੁੰਦੀ ਹੈ ਕਿ ਜਾ ਕੇ ਜ਼ਰੂਰ ਮੱਥਾ ਟੇਕੀਏ ਗੁਰੂ ਘਰ 'ਚ, ਜਾ ਕੇ ਸੰਗਤ ਵਿੱਚ ਜ਼ਰੂਰ ਹਾਜ਼ਰੀ ਭਰੀਏ, ਅਤੇ ਉਹ ਮਨ ਦੀ ਸ਼ਰਧਾ ਜਿਹੜੀ ਉਹਨੂੰ ਠੇਸ ਪਹੁੰਚਦੀ। ਸਵੇਰੇ ਮੈਨੂੰ ਕਪੂਰਥਲੇ ਤੋਂ 2-3 ਫੋਨ ਆਏ ਕਿ ਇੱਕ ਵਾਰੀ ਬੀਬੀ ਜੀ CM ਸਾਹਿਬ ਨੂੰ ਟੈਲੀਫੋਨ ਕਰੋ ਜਾਂ DC ਨੂੰ ਕਰੋ ਵੀ ਆਹ ਕਿਰਪਾ ਕਰੋ, ਚੀਫ ਸੈਕਟਰੀ ਨੂੰ ਕਹੋ ਕਿ 2 ਦਿਨ ਛੋਟ ਜ਼ਰੂਰ ਦੇ ਦੇਣ, ਕਿ 1 ਤੱਕ ਜ਼ਰੂਰ ਛੋਟ ਦੇ ਦਿਓ ਤਾਂ ਜੋ ਸੰਗਤਾਂ ਦੇ ਮਨ ਦੀ ਜਿਹੜੀ ਹੈ ਉਹ ਅਵਸਥਾ ਹੁੰਦੀ ਬਣੀ। ਭਾਵੇਂ ਅਸੀਂ ਰੋਜ਼ ਮੱਥਾ ਟੇਕਣ ਜਾਂਦੇ ਗੁਰੂ ਗ੍ਰੰਥ ਸਾਹਿਬ ਨੂੰ, ਪਰ ਮੈਨੂੰ ਲੱਗਦਾ ਕਿ ਜਦੋਂ ਇਹ ਦਿਹਾੜਾ ਹੁੰਦਾ ਨਾ ਜੀ, ਸੰਗਤਾਂ ਦੇ ਮਨ ਦੀ ਇੱਕ ਅਵਸਥਾ ਬਣੀ ਹੁੰਦੀ ਹੈ ਕਿ ਅੱਜ ਸਪੈਸ਼ਲ ਤੌਰ 'ਤੇ ਗੁਰੂ ਸਾਹਿਬ ਜੀ ਨੂੰ ਅਸੀਂ ਮਿਲਣ ਚੱਲੇ ਹਾਂ, ਗੁਰੂ ਸਾਹਿਬ ਦੇ ਦਰਸ਼ਨ ਕਰਨ ਚੱਲੇ। ਸੋ ਇਹ ਸਿੱਖ ਦੀ ਸ਼ਰਧਾ ਹੀ ਹੈ, ਗੁਰੂ ਨਾਨਕ ਨਾਮ ਲੇਵਾ ਸੰਗਤ ਦੀ ਸ਼ਰਧਾ ਹੀ ਹੈ। ਉਹ ਸ਼ਰਧਾ ਦੀ ਪੂਰਤੀ ਵਾਸਤੇ ਮੈਂ ਅੱਜ ਵੀ ਬੇਨਤੀ ਕਰਾਂਗੀ ਕਿ ਇਹ ਢਿੱਲ ਦਿੱਤੀ ਜਾਵੇ, ਸੰਗਤ ਜਿਹਨੇ ਨਹੀਂ ਆਉਣਾ ਉਹਨੇ ਨਹੀਂ ਆਉਣਾ,
जिहदे मन च कोई इदां दी चिंता हुंदी है वह नहीं हुंदा, जिहड़ा बीमार हुंदा वह भी नहीं आउंदा, वह सियाणे हुंदे आ। दूजे संकोच लैंदे, अपने आप सुचेत हो के आउंदे आ। तो मेरा ख्याल है कि संगत सुचेत है इस वेले, जिन्हां ने आउणा मत्था टेकण अज भी रोज़ आउंदे, ਸ਼ਰਧਾਲੂ ਤਾਂ ਅੱਜ ਵੀ ਮੱਥਾ ਟੇਕਣ ਆਉਂਦੇ ਆ, ਅਸੀਂ ਵੀ ਸਾਰੇ ਕਾਰੋਬਾਰ ਕਰਦੇ ਹਾਂ। ਸੋ ਮੈਂ ਸਮਝਦੀ ਹਾਂ ਕਿ ਇਹ 2 ਦਿਨ ਘੱਟੋ ਘੱਟ ਜ਼ਰੂਰ ਢਿੱਲ ਦੇ ਦੇਣੀ ਚਾਹੀਦੀ ਹੈ, 30 ਤਰੀਕ ਨੂੰ ਅਤੇ 1 ਤਰੀਕ ਨੂੰ, ਤਾਂ ਜੋ ਅਗਲੇ ਛਿੰਚਰ ਐਤਵਾਰ ਜੋ ਮਰਜ਼ੀ ਕਰ ਲਏ ਸਰਕਾਰ, ਲੇਕਿਨ ਇਹ ਆਸਥਾ ਜਿਹੜੀ ਸੰਗਤ ਦੀ ਬਣੀ ਹੈ ਉਹਨੂੰ ਇੱਦਾਂ ਪੀੜਾ ਨਹੀਂ ਹੋਣੀ ਚਾਹੀਦੀ।